हाँ जी बेटे, सब तो पहला मेरे वल्लों सारिआं नूं प्यार भरी सति श्री अकाल। अज आपां 6वीं जमात दा 12वां चैप्टर अनुपात ते समान अनुपात संबंधी वर्कशीट दे सवाल हल करांगे। आपां कल भी कुछ सवाल अंदे हल किते सी जिस विच यूनिटरी मैथड नहीं किता सी, आपां सिर्फ अनुपात पता करना किता सी। अनुपात की हुंदा दोबारा तो तुहानूं मैं दोहरा दां एक वारी, अनुपात की हुंदा है दो संख्यावां दे विचकार जदों आपां भाग विधि राहीं तुलना करदे हां तो उसनूं असीं अनुपात कहिंदे हां। समान अनुपात बेटे की हुंदा है, समान अनुपात मतलब जदों दो अनुपातां विच तुलना करदे हां वी इह दोनों अनुपात आपस च बराबर है कि नहीं, इह देखणा हुंदा है। जदों दोनों अनुपात आपस च बराबर हुंदे है तो उसनूं असीं समान अनुपाती कहिंदे हां, जे बराबर नहीं हुंदे तां असीं लिख दिंदे हां वी इह समान अनुपाती नहीं है। इस नाल संबंधित असीं सवाल कीते सी डब्बे, जे खाली डब्बे बने हुए सी उहनां विच असीं भाड़े नाल मुल भरदे सी गुणा करके, या कई वारी भाग भी करना पै जांदा या गुणा करनी पैंदी है। तो बेटे अज अपना जिहड़ा मैथड अपना रह गया सी हैगा है इकाई विधि। इकाई विधि नाल संबंधित सारे वर्कशीट वाले सवाल आपां हल करांगे। ये सवाल तुहाडे मैथ विच्चों ही हुंदे आ, इहनां नूं ध्यान नाल समझना, कोई आउट ऑफ सिलेबस नहीं है। इहनां विच्चों सवाल तुहानूं बहुत सारे पक्के पेपरां विच मिल जांदे आ, तां जरूर इहनां नूं ध्यान नाल करना बेटे, इंपोर्टेंट सवाल है। पहला क्वेश्चन है देखो अपने कोल, एक फैक्ट्री एक दिन विच 100 कारां बनाउंदी है, उह 5 दिनां विच किन्नियां कारां बनावेगी। तां सब तों पहलां देखो इकाई विधि दा मतलब की है, इंग्लिश इहनूं आपां कह दिंदे आ यूनिटरी मैथड। तो यूनिटरी मैथड नाम तो ही पता लग रहा है, यूनिट यूनिट मतलब एक। तो पहला आपां एक चीज़ पिछे कढ़ते हुंदे आ, कोई मुल कढ़ना कुछ भी कढ़ना आपां तां एक चीज़ ते कढ़दे आ, फिर आपां नूं जिन्नियां चीज़ां वास्ते उन्हें क्या हुंदा उन्ने वास्ते कढ़दे आ। जदों असीं ज़्यादा चीज़ां वास्ते कढ़ना होवे, जे मान लो एक पेन मैं कह दिया 10 रुपए दा, तां 5 पेन किन्ने दे आणगे? तो 10 तो ज़्यादा रुपए ही लगनगे, जे आपां ज़्यादा पेन खरीदांगे तो ज़्यादा रुपए लगनगे। ठीक है, मतलब ज़्यादा चीज़ों वास्ते की करांगे आपां गुणा। तो एक पेन 10 रुपए का तो 5 पेन बेटे किन्ने दे होंगे? ठीक है, 50 रुपए दे। तो इस तरीके नाल जे आपां नूं दिता होवे भी 5 पेन 50 रुपए दे, तो एक पेन किन्ने दा, फिर असीं की करांगे? भाग करांगे। मतलब जे असीं घट तो ज़्यादा वल जाना होवे, ये याद ही रख लियो, घट तो ज़्यादा वल जाना होवे तां असीं गुणा करदे हां। ठीक है, जे असीं ज़्यादा तो ज़्यादा चीज़ों का मुल या कोई भी चीज़ आपां नूं दित्ती होवे ज़्यादा तो घट दा पता करना होवे तां असीं भाग करदे हां, डिवाइड कर दिंदे हां। बेटे ये चीज़ां बस दो याद रखनियां तां अपने सारे सवाल हल हो जाएंगे। हुण पहला सवाल देखो बेटे, एक फैक्ट्री एक दिन च 100 कारां बनाउंदी है, ठीक है, तो 5 दिनों च किन्नियां कारां बनाएगी? हुण एक फैक्ट्री नहीं देखनी, फैक्ट्री तो एक ही है, इत्थे भी एक दिन च 100 कारां बनाउंदी है तो 5 दिनों च किन्नियां कारां बनाएगी? कारां कढ़नी है जिहड़ी चीज़ आपां कढ़नी है उहनूं बराबर तो दूजे पासे रखदे आं। पहलां इत्थों ही अपने कोल कई वारी सवाल आंदा हुंदा है, मूंह जबानी तुसीं हल कर लैंदे हो, तुहानूं इकाई लानी नहीं आती। सब तो वड्डी प्रॉब्लम यही आती है बेटे 6वीं क्लास च। तो इतों इदा ही लाइन लिख लो, एक दिन च कारां बनाउंदी है बराबर 100। ठीक है, तो फैक्टरी एक दिन विच कारां बनाउंदी है, किन्नियां कारां बनाउंदी है? 100। तो फैक्टरी 5 दिनों विच कारां बनाउंदी है, जे एक दिन च 100 बनिया तो 5 दिनों च किन्नियां बनणगियां? 500। सीधी जी गल है, ठीक है, एक दिन दिया 100 ते 5 दिनों दिया 500। तो आपां की करांगे इहनूं? देखो एक दिन तो आपां 5 दिन ते आ गए, मतलब घट तो ज़्यादा ते आ गए, तो आपां की लिखिया सी? घट तो ज़्यादा वास्ते गुणा करांगे। गुणा किन्नू करनी है? आ रकम जिहड़ी बराबर तो बाद लिखी है ये तो लिखनी लिखनी है, इहनूं गुणा किहदे नाल करनी है? जिन्हें दी आपां मुल करना 5 कारां दा, 5 दिनों में किन्नियां कारां बनांदी है, तो 5 नाल गुणा कर दोगे 100 नूं, तो ये तुहाडे कोल आ गया 500 कारां। ठीक है बेटे, तो इस तरीके नाल असीं सवाल हल करने हैं। ये अपना पहला सवाल हो गया, जदों भी घट तो ज़्यादा वल जाना तो असीं गुणा करनी है। एक दिन तो 5 दिन ते आ गए, मतलब घट दिनों तो ज़्यादा दिनों ते आ गए, तो असीं गुणा करती 100 नूं 5 नाल। ठीक है, समझ आ गई होएगी सारिआं नूं। अगे चलीए, दूजा सवाल बेटे,
ਜੇਕਰ 5 ਸਟ੍ਰਾਬੇਰੀਆਂ ਦਾ ਮੁੱਲ 15 ਰੁਪਏ ਹੋਵੇ ਤਾਂ 1 ਸਟ੍ਰਾਬੇਰੀ ਦਾ ਮੁੱਲ ਪਤਾ ਕਰੋ। ਸਟ੍ਰਾਬੇਰੀ ਖਾਧੀ ਹੋਊਗੀ ਤੁਸੀਂ, ਫਰੂਟ ਹੁੰਦਾ ਸਟ੍ਰਾਬੇਰੀ, ਤਾਂ ਸਟ੍ਰਾਬੇਰੀ ਦਾ ਮੁੱਲ ਦਿੱਤਾ 5 ਸਟ੍ਰਾਬੇਰੀਆਂ ਦਾ ਮੁੱਲ ਬੇਟੇ 15 ਰੁਪਏ, ਤਾਂ ਆਪਾਂ ਕੀ ਲਿਖਾਂਗੇ? ਇੱਥੋਂ ਹੀ ਲਾਈਨ ਚੱਕ ਕੇ ਲਿਖ ਦੇਣੀ ਹੈ 5 ਸਟ੍ਰਾਬੇਰੀਆਂ ਦਾ ਮੁੱਲ ਬਰਾਬਰ, ਇੱਥੇ ਪਾ ਦਾਂਗੇ। ਜਦੋਂ ਵੀ ਆਪਾਂ ਦੂਜੀ ਰਕਮ ਲਿਖਣੀ ਹੈ ਸੰਖਿਆ ਵਾਲੀ ਤਾਂ ਉਹਨੂੰ ਬਰਾਬਰ ਤੋਂ ਬਾਅਦ ਲਿਖਣਾ। ਕਿਹੜੀ ਚੀਜ਼ ਕਰਨੀ ਹੈ? ਮੁੱਲ ਪਤਾ ਕਰਨਾ, ਤਾਂ ਮੁੱਲ ਨੂੰ ਆਪਾਂ ਬਰਾਬਰ ਤੋਂ ਦੂਜੇ ਪਾਸੇ ਲਿਖਾਂਗੇ। ਕੀ ਲਾਈਨ ਬਣੂਗੀ ਬੇਟੇ ਫਿਰ? ਇਕਾਈ ਕੀ ਬਣੂਗੀ? 5 ਸਟ੍ਰਾਬੇਰੀਆਂ ਦਾ ਮੁੱਲ, 5 ਸਟ੍ਰਾਬੇਰੀਆਂ ਦਾ ਮੁੱਲ ਕਿੰਨਾ ਦਿੱਤਾ ਆਪਾਂ ਨੂੰ? 15 ਰੁਪਏ, ਬੜੀਆਂ ਸਸਤੀਆਂ। ਅਤੇ 1 ਸਟ੍ਰਾਬੇਰੀ ਦਾ ਮੁੱਲ ਆਪਾਂ ਕੱਢਣਾ ਚਾਹੁੰਦੇ ਹਾਂ। ਹੁਣ ਦੱਸੋ ਕੀ ਕਰਾਂਗੇ, ਗੁਣਾ ਕਰਾਂਗੇ ਕਿ ਭਾਗ ਕਰਾਂਗੇ? ਦੇਖੋ 5 ਦਾ ਦਿੱਤਾ ਸੀ, 1 ਤੇ ਆ ਗਏ, ਜ਼ਿਆਦਾ ਤੋਂ ਘੱਟ ਤੇ ਆ ਗਏ ਆਪਾਂ। ਤਾਂ ਜ਼ਿਆਦਾ ਤੋਂ ਘੱਟ ਵਾਸਤੇ ਕੀ ਕਿਹਾ ਸੀ ਤੁਹਾਨੂੰ? ਭਾਗ ਕਰਨਾ ਆਪਾਂ। ਤਾਂ ਕਿਹਨੂੰ ਭਾਗ ਕਰਨਾ? ਹੁਣ 15 ਨੂੰ ਭਾਗ ਕਰ ਦੋਗੇ 5 ਨਾਲ, ਠੀਕ ਹੈ? 1 ਨਾਲ ਨਹੀਂ ਕਰਨਾ ਭਾਗ, ਭਾਗ ਆਪਾਂ 5 ਨਾਲ ਕਰਾਂਗੇ। ਤਾਂ 15 ਨੂੰ 5 ਨਾਲ ਭਾਗ ਕਰਕੇ ਦੇਖੋਗੇ ਤੁਹਾਡੇ ਕੋਲ ਉੱਤਰ ਆ ਜੂਗਾ 3 ਰੁਪਏ। ਤਾਂ 1 ਸਟ੍ਰਾਬੇਰੀ ਦਾ ਮੁੱਲ ਬੇਟੇ ਕਿੰਨਾ ਆ ਗਿਆ? 3 ਰੁਪਏ। ਸਮਝ ਆ ਗਈ ਸਵਾਲ ਦੀ? ਬਹੁਤ ਸੌਖੇ ਸਵਾਲ ਹੈ, ਕੋਈ ਬਹੁਤੀ ਵੱਡੀ ਗੱਲ ਨਹੀਂ ਇਹਨਾਂ ਵਿੱਚ, ਤਾਂ ਬੜੇ ਧਿਆਨ ਨਾਲ ਕਰਨ ਵਾਲੇ ਹੈ, ਵੱਡੇ ਸਵਾਲਾਂ 'ਚ ਆਉਂਦੇ ਆ ਇਹ, ਵਧੀਆ ਨੰਬਰ ਵੀ ਦਵਾ ਜਾਂਦੇ ਹੈ। ਥੋੜ੍ਹਾ ਜਿਹਾ ਬਸ ਇਕਾਈ ਲਾਉਣ ਲੱਗੇ ਆਪਾਂ ਧਿਆਨ ਰੱਖਣਾ ਹੁੰਦਾ, ਕਿਉਂਕਿ ਸਵਾਲ ਤੁਹਾਨੂੰ ਪਹਿਲਾਂ ਵੀ ਮੈਂ ਦੱਸਿਆ, ਮੂੰਹ ਜ਼ਬਾਨੀ ਤਾਂ ਸਾਰਿਆਂ ਨੂੰ ਆਉਂਦੇ ਹੁੰਦੇ ਹੈ, ਸਿਰਫ ਆਹ ਲਾਈਨ ਲਿਖਣੀ ਨਹੀਂ ਆਉਂਦੀ ਹੁੰਦੀ। ਲਾਈਨ ਲਿਖਣੀ ਬਹੁਤ ਸੌਖੀ ਹੈ, ਘਬਰਾਉਣਾ ਨਹੀਂ ਵੀ ਇਕਾਈ ਵਾਲਾ ਆ ਗਿਆ ਜੀ, ਕੌਣ ਰਕਮ ਪੜ੍ਹੇ ਅਤੇ ਕੌਣ ਲਿਖੇ, ਇਸ ਤਰ੍ਹਾਂ ਨਹੀਂ ਬੇਟੇ ਸੋਚਣਾ। ਨੰਬਰ ਲੈਣੇ ਤਾਂ ਆਪਾਂ ਨੂੰ ਬਹੁਤ ਸੌਖਾ ਸਵਾਲ ਹੈ, ਵੀ ਜਿਵੇਂ ਇੱਥੇ ਲਿਖੀ ਲਾਈਨ ਉਵੇਂ ਦੀ ਉਵੇਂ ਲਿਖ ਦਿੱਤੀ, ਆਪਾਂ ਇੱਥੇ ਬਸ ਬਰਾਬਰ ਪਾ ਤਾ, ਦੂਜੀ ਲਾਈਨ ਉਹਦੇ ਥੱਲੇ ਥੱਲੇ ਲਿਖ ਦੇਣੀ ਉਵੇਂ। ਤਾਂ ਤੀਜਾ ਸਵਾਲ ਦੇਖੋ ਬੇਟੇ, 4 ਪੈੱਨਾਂ ਦਾ ਮੁੱਲ 12 ਰੁਪਏ ਹੋਵੇ ਤਾਂ 1 ਪੈੱਨ ਦਾ ਮੁੱਲ ਕੀ ਹੋਵੇਗਾ? ਜੇ ਤੁਸੀਂ 4 ਪੈੱਨ ਖਰੀਦਦੇ ਹੋ, ਮੰਨ ਲਓ ਤੁਹਾਨੂੰ 12 ਰੁਪਏ ਦੇਣੇ ਪੈ ਗਏ, 4 ਪੈੱਨਾਂ ਦੇ 12 ਰੁਪਏ ਦਿੱਤੇ ਤੁਸੀਂ, ਤਾਂ 1 ਪੈੱਨ ਦਾ ਮੁੱਲ ਕੀ ਹੋਵੇਗਾ? ਇਕਾਈ ਕਿਵੇਂ ਲਾਵਾਂਗੇ ਹੁਣ ਆਪਾਂ? ਕੀ ਲਿਖੀਏ? 4 ਪੈੱਨਾਂ ਦਾ ਮੁੱਲ, ਬਸ ਇੱਥੇ ਤੁਹਾਨੂੰ ਦੱਸਿਆ ਸੀ ਬਰਾਬਰ ਪਾ ਦਾਂਗੇ, ਤਾਂ ਇੱਦਾਂ ਹੀ ਲਾਈਨ ਲਿਖ ਦਿਓ, 4 ਪੈੱਨਾਂ ਦਾ ਮੁੱਲ ਬਾਰਾਂ ਰੁਪਏ। ਆਪਾਂ ਕਿੰਨੇ ਦਾ ਕਰਨਾ ਫਿਰ? 1 ਪੈੱਨ ਦਾ ਮੁੱਲ ਕੀ ਹੋਵੇਗਾ? 1 ਪੈੱਨ ਦਾ ਮੁੱਲ ਕੀ ਹੋਵੇਗਾ ਦੱਸੋ? ਹੁਣ ਗੁਣਾ ਕਰਾਂਗੇ ਕਿ ਭਾਗ ਕਰਾਂਗੇ? ਸੋਚੋ, 4 ਪੈੱਨਾਂ ਦਾ ਮੁੱਲ ਦਿੱਤਾ, 1 ਪੈੱਨ ਦਾ ਕਰਨਾ, ਮਤਲਬ ਜ਼ਿਆਦਾ ਦਾ ਦਿੱਤਾ ਆਪਾਂ ਘੱਟ ਦਾ ਕਰਨਾ, 1 ਛੋਟੀ ਹੈ ਨਾ ਰਕਮ, ਤਾਂ 4 ਦਾ ਦਿੱਤਾ 1 ਦਾ ਕਰਨਾ, ਜ਼ਿਆਦਾ ਦਾ ਦਿੱਤਾ ਘੱਟ ਦਾ ਕਰਨਾ, ਆਪਾਂ ਜ਼ਿਆਦਾ ਤੋਂ ਘੱਟ ਵੱਲ ਕੀ ਕਰਦੇ ਹਾਂ ਫਿਰ? ਭਾਗ। ਸ਼ਾਬਾਸ਼, ਤਾਂ ਹੁਣ ਭਾਗ ਕਰਨੀ, ਆਪਾਂ ਕਿਹਨੂੰ ਭਾਗ ਕਰੋਂਗੇ ਬੇਟੇ? 12 ਨੂੰ, ਤੁਹਾਨੂੰ ਕਿਹਾ ਜਿਹੜੀ ਰਕਮ ਪਹਿਲਾਂ ਲਿਖੀ ਹੁੰਦੀ ਹੈ ਬਰਾਬਰ ਤੋਂ ਬਾਅਦ, ਉਹ ਤਾਂ ਲਿਖਣੀ ਲਿਖਣੀ ਹੈ, ਉਦੋਂ ਬਾਅਦ ਹੁਣ ਆਪਾਂ ਭਾਗ ਕਰਨੀ ਹੈ, ਤਾਂ ਭਾਗ ਦਾ ਨਿਸ਼ਾਨ ਪਾ ਦਿਓ। ਕਿਹਦੇ ਨਾਲ ਕਰੋਂਗੇ? 1 ਨਾਲ ਤਾਂ ਨਹੀਂ ਕਰੋਂਗੇ, 4 ਨਾਲ ਕਰਾਂਗੇ ਆਪਾਂ ਭਾਗ, ਠੀਕ ਹੈ? 12 ਨੂੰ 4 ਨਾਲ ਭਾਗ ਕੀਤੀ ਤਾਂ ਇਹ ਤੁਹਾਡੇ ਕੋਲ ਆ ਗਿਆ 3 ਰੁਪਏ ਉੱਤਰ ਆ ਗਿਆ, ਠੀਕ ਹੈ? ਤਾਂ ਸਟ੍ਰਾਬੇਰੀਆਂ ਵੀ 3-3 ਰੁਪਏ ਦੀਆਂ ਸੀ ਆਪਣੇ ਕੋਲ, ਪੈੱਨ ਵੀ 3-3 ਰੁਪਏ ਦੇ ਹੋ ਗਏ। ਕੀ ਲੈਣਾ ਪਸੰਦ ਕਰੋਗੇ? ਕੀ ਖਰੀਦੋਗੇ? ਪੜ੍ਹਨ ਵਾਸਤੇ ਤਾਂ, ਲਿਖਣ ਵਾਸਤੇ ਤਾਂ ਪੈੱਨ ਜ਼ਰੂਰੀ ਹੈ, ਸਿਹਤ ਬਣਾਉਣ ਵਾਸਤੇ ਤੁਹਾਨੂੰ ਫਰੂਟ ਜ਼ਰੂਰੀ ਹੈ, ਠੀਕ ਹੈ? ਤਾਂ ਦੋਨੋਂ ਚੀਜ਼ਾਂ ਹੀ ਜ਼ਰੂਰੀ ਹੈ। ਚਲੋ ਬੇਟੇ ਅੱਗੇ ਆ ਜਾਓ ਚੌਥੇ ਸਵਾਲ 'ਤੇ। ਚੌਥਾ ਸਵਾਲ ਆਪਣੇ ਕੋਲ ਹੈਗਾ, ਜੇਕਰ 6 ਪੈਨਸਲਾਂ ਦਾ ਮੁੱਲ 60 ਰੁਪਏ ਹੋਵੇ ਤਾਂ 13 ਪੈਨਸਲਾਂ ਦਾ ਮੁੱਲ ਪਤਾ ਕਰੋ। ਹੁਣ ਦੇਖੋ 6 ਪੈਨਸਲਾਂ ਦਾ ਮੁੱਲ ਦਿੱਤਾ ਆਪਾਂ ਨੂੰ, ਇੱਦਾਂ ਹੀ ਲਾਈਨ ਲਿਖ ਦਿਓ, 6 ਪੈਨਸਲਾਂ ਦਾ ਮੁੱਲ ਕਿੰਨੇ ਰੁਪਏ ਦਿੱਤਾ ਬੇਟੇ? 60 ਰੁਪਏ। 60 ਰੁਪਏ ਹੋਵੇ ਤਾਂ 13 ਪੈਨਸਲਾਂ ਦਾ ਮੁੱਲ ਪਤਾ ਕਰੋ। ਹੁਣ ਦੇਖੋ ਸਿੱਧਾ ਆਪਾਂ 6 ਤੋਂ ਜੇ 12 ਦਾ ਕਹਿ ਦਿੰਦਾ ਆਪਾਂ ਨੂੰ ਵੀ 6 ਦਾ ਮੁੱਲ ਦਿੱਤਾ, 12 ਪੈਨਸਲਾਂ ਦਾ ਮੁੱਲ ਪਤਾ ਕਰੋ, ਤਾਂ ਆਪਾਂ ਕੀ ਕਰਨਾ ਸੀ? ਦੁੱਗਣਾ ਕਰ ਦੇਣਾ ਸੀ, ਵੀ 6 ਦੀਆਂ ਦੁੱਗਣੀਆਂ ਹੋ ਗਈਆਂ 12 ਪੈਨਸਲਾਂ, ਤਾਂ 12 ਪੈਨਸਲਾਂ ਦਾ ਮੁੱਲ ਵੀ 6 ਤੋਂ ਦੁੱਗਣਾ ਹੋਊਗਾ, ਆਪਾਂ 2 ਨਾਲ ਗੁਣਾ ਕਰਕੇ ਵੀ ਕੱਢ ਸਕਦੇ ਸੀ। ਹੁਣ ਆਪਾਂ ਨੂੰ 13 ਪੈਨਸਲਾਂ ਦਾ ਉਹਨੇ ਕਹਿ ਤਾ, ਤਾਂ 13ਵੀਂ ਪੈਨਸਲ ਦਾ ਕਿਵੇਂ ਕੱਢੀਏ?
तो बेटे आपां की करांगे, तुहानूं दस्सिया सी भी इकाई विधि है। इकाई विधि च अपने कोल पहला एक यूनिट दा, एक चीज़ दा मुल पता होना चाहिए है, फिर असीं जिन्ने दा करना चाहिए कर सकते हैं। हुण तक जिन्ने आपां सवाल किते, 3 सवाल किते है, इन्हां च अपने कोल उहने दित्ता ही हुंदा सी 4 दा दित्ता, तां 1 दा कढ़न नूं कहिंदा है, ठीक है। 5 दा दित्ता सी तां वी अपने कोल 1 दा कढ़न नूं कहा सी, जां 1 दा दित्ता सी तां 5 दा कढ़न नूं कहता सी, ठीक है। भी एक दा जा दिता हुंदा सी जा एक दा कढ़ना हुंदा सी। हुण आपां ना तां एक दा दित्ता ते ना ही एक दा आपां कढ़ना, 6 दा दित्ता मुल ते 13 दा कढ़ना सी, ठीक है। तां इहदे च की करांगे, की फर्क आ गया, एक लाइन सिर्फ अपनी सवाल दी वध गई इहदे नाल बेटे, की वध गई, 6 पैंसलां दा मुल 60 रुपये है। पहलां असीं की पता करांगे फिर एक पैंसल दा मुल, तुसीं पूरी लाइन लिखिया करो, मैं कोमे जे पा दिंदी हां। एक पैंसिल दा मुल किन्ना आ जाएगा बेटे, 60 नूं देखो 6 तो 1 ते आ गए, ज़्यादा तो घट ते आन वास्ते भाग बराबर तो बाद वाली रकम लिख ली, फिर भाग दा निशान पा दोगे, किंदे नाल भाग करनी है, 6 नाल। 60 नूं 6 नाल भाग कीती, भाड़ा आंदा 6 दा, तो किन्ने ते 6 दाया 60 हुंदा बेटे, तो 10 रुपये आ गया एक पैंसल दा मुल। 10 रुपये असी किन्नियां पैंसलां दा करना सी, 13 पैंसलां दा मुल पता करो, तो असी तो 13 दा करना। सवाल इत्थे नहीं छड्ड देना, कई बार भुलेखा लग जांदा वी अहीं 2 लाइनां च सवाल करी जांदे सी, इत्थे ही छड्ड दोंगे तो अद्धा सवाल होया, ये तो अद्धे ही नंबर मिलणगे फिर, ठीक है। तो इत्थे नहीं छड्डना बेटे सवाल, आपां 13 पैंसलां दा मुल पता करना है। तो हुण इहदे तों ही अगे, हुण मान लो भी सानूं एक पैंसल दा मुल दित्ता 10 रुपये, असी 13 पैंसलां दा करना चाहते हैं, 13 पैंसलां दा मुल। हुण उतली लाइन भुल जो भी हैगी सी साडे कोल, ठीक है, आ लाइन असी देखनी नहीं। हुण असी की देखनी है, एक पैंसल दा मुल 10 रुपये है, तो 13 पैंसलां दा मुल किन्ना होएगा, की करोंगे, एक दा दित्ता तो 13 दा करना है, हुण घट तो ज़्यादा वास्ते गुना करोंगे, गुना करनी है किनू, बराबर तो बाद वाली रकम तो इदा ही लिख लो, 10 लिख ली, गुना किंदे नाल करांगे आपां, 13 नाल, ठीक है। 10 नू 13 नाल गुना कीती तां ये किन्ना आ गया, 13 दा आया 130 रुपए बेटे। समझ आई है सबनों, हुण इहनू छड्ड दो बस। इस सवाल च तुहाडे कह लो भी 2 सवाल रल गए, 6 पैंसलां दा मुल दित्ता सी, पहलां असी एक पैंसल दा कढ़िया, ठीक है, फिर अहीं मान लिया भी एक पैंसल दा ही सानूं दित्ता सी ते असी 13 दा कढ़ता, 6 तो 1 दा कढ़न वास्ते, ज़्यादा तो घट वास्ते असी भाग कीती सी बेटे, फिर 1 तो 13 दा जदों कढ़ना सी तां घट तो ਵੱਧ ਤੇ ਆ ਗਿਆ ਸੀ ਤਾਂ ਗੁਣਾ ਕਰਤੀ ਤਾਂ 130 ਰੁਪਏ ਦੀਆਂ 13 ਪੈਨਸਲਾਂ ਹੋ ਗਈਆਂ, ਠੀਕ ਹੈ। ਇੱਕ ਪੈਨਸਲ ਦਾ ਕੱਢੇ ਬਿਨਾਂ ਅਸੀਂ 13 ਦਾ ਨਹੀਂ ਕੱਢ ਸਕਦੇ, ਇਸ ਲਈ ਇਹਨੂੰ ਇਕਾਈ ਵਿਧੀ ਕਹਿੰਦੇ ਹੈ, ਕਿਉਂਕਿ ਇਕਾਈ ਵਿਧੀ ਵਿੱਚ ਇੱਕ ਚੀਜ਼ ਦਾ ਪਹਿਲਾਂ ਮੁੱਲ ਪਤਾ ਕਰਦੇ ਹਾਂ, ਫਿਰ ਜ਼ਿਆਦਾ ਜਾਂ ਘੱਟ ਚੀਜ਼ਾਂ ਦਾ ਮੁੱਲ ਪਤਾ ਕਰ ਸਕਦੇ ਹਾਂ ਅਸੀਂ। ਇਦੋਂ ਅੱਗੇ ਬੇਟੇ ਆਪਣੇ ਕੋਲ ਆ ਜਾਂਦਾ 5ਵਾਂ ਸਵਾਲ, ਸਮਝ ਆ ਰਹੀ ਹੈ ਸਾਰਿਆਂ ਨੂੰ, ਠੀਕ ਹੈ। ਇਹ ਅਜੇ ਪ੍ਰੈਕਟਿਸ ਕਰਨੀ ਹੈ, ਨਾਲ ਨਾਲ ਤੁਸੀਂ ਆਪਦੀ ਬੁੱਕ 'ਚੋਂ ਸਵਾਲ ਹੋਰ ਕਰਕੇ ਅਭਿਆਸ ਦਿੱਤੀ ਹੋਈ ਹੈ ਤੁਹਾਡੀ 12.3 ਅਭਿਆਸ ਸਾਰੀ ਇਕਾਈ ਵਿਧੀ ਨਾਲ ਸੰਬੰਧਿਤ ਹੈ, ਉਹਦੀਆਂ ਸਾਰੀਆਂ ਉਦਾਹਰਨਾਂ ਸਾਰੇ ਸਵਾਲ ਤੁਸੀਂ ਬੇਟੇ ਚੰਗੀ ਤਰ੍ਹਾਂ ਕਰੀਓ, ਪ੍ਰੈਕਟਿਸ ਕਰੀਓ, ਕੋਈ ਗਲਤੀ ਨਹੀਂ ਪਊਗੀ। ਅੱਗੋਂ 5ਵਾਂ ਸਵਾਲ ਆਪਣਾ ਆ ਗਿਆ, ਜੇਕਰ 7 ਮੀਟਰ ਕੱਪੜੇ ਦਾ ਮੁੱਲ 294 ਰੁਪਏ ਹੋਵੇ ਤਾਂ 5 ਮੀਟਰ ਕੱਪੜੇ ਦਾ ਮੁੱਲ ਪਤਾ ਕਰੋ। ਫਿਰ ਆਪਣੇ ਕੋਲ ਦੇਖੋ ਨਾ ਤਾਂ 1 ਮੀਟਰ ਦਾ ਦਿੱਤਾ ਅਤੇ ਨਾ ਹੀ ਅਸੀਂ 1 ਮੀਟਰ ਦਾ ਪਤਾ ਕਰਨਾ, ਤਾਂ ਪਹਿਲਾਂ ਕੀ ਕਰਾਂਗੇ 7 ਮੀਟਰ ਦਾ ਲਿਖਾਂਗੇ, ਪੰਜਵਾਂ ਸਵਾਲ ਲਿਖੋ, ਇਕਾਈ ਆਪੇ ਲਿਖ ਕੇ ਦੇਖੋ ਕੀ ਲਿਖੋਗੇ 5ਵੇਂ ਸਵਾਲ ਦੀ ਇਕਾਈ ਵਾਲੀ ਲਾਈਨ, ਪਹਿਲੀ ਲਾਈਨ ਕੀ ਲਿਖੋਗੇ ਬੇਟਾ, ਸੱਤ ਮੀਟਰ ਕੱਪੜੇ ਦਾ ਮੁੱਲ ਬਰਾਬਰ, ਇੱਥੇ ਬਰਾਬਰ ਪਾ ਦਾਂਗੇ ਬਸ, ਜੇਕਰ ਨਹੀਂ ਲਿਖਣਾ ਹੁੰਦਾ ਇਕੱਲਾ, 7 ਮੀਟਰ ਕੱਪੜੇ ਦਾ ਮੁੱਲ ਬਰਾਬਰ 294 ਰੁਪਏ। ਤਾਂ 5ਵਾਂ ਸਵਾਲ ਆਪਣਾ, 7 ਮੀਟਰ ਕੱਪੜੇ ਦਾ ਮੁੱਲ ਬਰਾਬਰ 294 ਰੁਪਏ। ਹੁਣ ਆਪਾਂ ਕਿੰਨੇ ਦਾ ਕਰਨਾ, 5 ਮੀਟਰ ਕੱਪੜੇ ਦਾ ਮੁੱਲ ਪਤਾ ਕਰੋ, ਤਾਂ ਪਹਿਲਾਂ ਕੀ ਕਰਾਂਗੇ ਅਸੀਂ, 1 ਮੀਟਰ ਕੱਪੜੇ ਦਾ, ਸ਼ਾਬਾਸ਼। ਤਾਂ 7 ਤੋਂ ਬਾਅਦ ਪਹਿਲਾਂ 1 ਦਾ ਕੱਢਾਂਗੇ, ਫਿਰ 5 ਦਾ ਕੱਢਾਂਗੇ, ਜਿਵੇਂ ਅਸੀਂ ਪੈਨਸਲਾਂ ਵਾਲੇ 'ਚ ਕੀਤਾ ਸੀ। ਹੁਣ 1 ਮੀਟਰ ਕੱਪੜੇ ਦਾ ਮੁੱਲ ਕਿੰਨਾ ਆ ਜਾਏਗਾ, 294,
ਕੀ ਕਰੋਗੇ ਗੁਨਾਹ ਕਰੋਗੇ ਕਿ ਭਾਗ ਕਰੋਗੇ ਜ਼ਿਆਦਾ ਤੋਂ ਘੱਟ ਵੱਲ ਜਾਣਾ ਆਪਾਂ ਜ਼ਿਆਦਾ ਜ਼ਿਆਦਾ ਮੀਟਰ ਤੋਂ ਘੱਟ ਮੀਟਰ ਵੱਲ ਜ਼ਿਆਦਾ ਤੋਂ ਘੱਟ ਵਾਸਤੇ ਭਾਗ ਕਰਾਂਗੇ 294 ਨੂੰ ਭਾਗ ਕਰ ਦੋਗੇ 7 ਨਾਲ ਤਾਂ ਭਾਗ ਕਰਕੇ ਤੁਹਾਡੇ ਕੋਲ ਕਿੰਨਾ ਆ ਜਾਏਗਾ 7 ਚੌਕਾ 28 7 ਦੂਣੀ 14 ਕਰਕੇ ਦੇਖ ਲਿਓ ਤੁਸੀਂ 294 ਨੂੰ 7 ਨਾਲ ਭਾਗ ਕਰੋਗੇ ਤਾਂ ਇਹ ਤੁਹਾਡੇ ਕੋਲ ਆ ਗਿਆ 7 ਚੌਕਾ 28 1 ਬਚਿਆ ਉੱਤੋਂ 4 ਉਤਾਰਿਆ 7 ਦੂਣੀ 14 ਤਾਂ 42 ਆ ਗਿਆ ਤਾਂ 42 ਰੁਪਏ ਇੱਕ ਮੀਟਰ ਕੱਪੜੇ ਦਾ ਮੁੱਲ ਆ ਗਿਆ ਤੁਹਾਡਾ 42 ਰੁਪਏ ਆਪਾਂ ਕਿੰਨੇ ਮੀਟਰ ਦਾ ਕਰਨਾ 5 ਮੀਟਰ ਦਾ ਤਾਂ ਇਸ ਤੋਂ ਬਾਅਦ ਅਗਲੀ ਲਾਈਨ ਲਿਖਾਂਗੇ ਅਸੀਂ 5 ਮੀਟਰ ਕੱਪੜੇ ਦਾ ਮੁੱਲ ਬਰਾਬਰ ਹੁਣ ਦੇਖੋ ਆਹ ਲਾਈਨ ਲਗੋ ਲਓ ਪਿਛਲੇ ਸਵਾਲ ਤਰ੍ਹਾਂ ਠੀਕ ਹੈ ਹੁਣ ਸਵਾਲ ਸਾਡਾ ਇਹ ਹੈ ਵੀ 1 ਮੀਟਰ ਕੱਪੜੇ ਦਾ ਮੁੱਲ 42 ਰੁਪਏ ਅਤੇ 5 ਮੀਟਰ ਕੱਪੜੇ ਦਾ ਮੁੱਲ ਕਿੰਨਾ ਹੋਏਗਾ ਆਪਾਂ ਘੱਟ ਤੋਂ ਜ਼ਿਆਦਾ ਵੱਲ ਆ ਗਏ ਹੁਣ ਕੀ ਕਰਾਂਗੇ ਗੁਨਾਹ ਕੇ ਭਾਗ ਠੀਕ ਹੈ ਸ਼ਾਬਾਸ਼ ਘੱਟ ਤੋਂ ਜ਼ਿਆਦਾ ਵਾਸਤੇ ਅਸੀਂ ਗੁਨਾਹ ਕਰਦੇ ਹਾਂ ਹੁਣ 1 ਮੀਟਰ ਕੱਪੜੇ ਦਾ ਮੁੱਲ 42 ਰੁਪਏ ਸੀ ਅਤੇ ਅਸੀਂ ਕੱਢਣਾ 5 ਮੀਟਰ ਦਾ ਤਾਂ 5 ਨਾਲ ਕੀ ਕਰ ਦਾਂਗੇ ਆਪਾਂ ਗੁਨਾਹ ਕਰ ਦਾਂਗੇ 42 ਨੂੰ 5 ਨਾਲ ਗੁਨਾਹ ਕਰੋ ਗੁਨਾਹ ਕਰਨੀ ਆਉਂਦੀ ਹੋਊਗੀ ਸਾਰਿਆਂ ਨੂੰ ਸਾਈਡ 'ਤੇ ਬੇਟੇ ਕਾਪੀ ਦੇ ਆਪਦੇ ਰਫ ਕਰਨੇ ਲਾਈਨ ਮਾਰ ਲਿਆ ਕਰੋ ਰਫ ਕੰਮ ਵਾਸਤੇ 5 ਦੂਣੀ 10 1 5 ਚੌਕਾ 20 ਅਤੇ 1 21 210 ਆ ਗਿਆ ਤਾਂ ਇਹ ਆਪਣੇ ਕੋਲ ਆ ਗਿਆ 210 ਰੁਪਏ ਠੀਕ ਹੈ ਬੇਟੇ ਇਹ ਸੀ ਆਪਣਾ 5ਵਾਂ ਸਵਾਲ ਸਮਝ ਆ ਗਈ ਹੋਏਗੀ ਸਭ ਨੂੰ ਇਦੋਂ ਅੱਗੇ ਅਸੀਂ ਕਰਾਂਗੇ ਅਗਲਾ ਸਵਾਲ 6ਵਾਂ ਰਾਜੂ ਨੇ 150 ਰੁਪਏ ਵਿੱਚ 10 ਪੈੱਨ ਅਤੇ ਮਨੀ ਨੇ 84 ਰੁਪਏ 'ਚ 7 ਪੈੱਨ ਖਰੀਦੇ ਪਤਾ ਕਰੋ ਕਿਸ ਨੇ ਸਸਤੇ ਪੈੱਨ ਖਰੀਦੇ ਤਾਂ ਤੁਸੀਂ ਵੀ ਐਂ ਕਰਦੇ ਹੋਵੋਗੇ ਦੋਸਤ ਦੋ ਗਏ ਬਾਜ਼ਾਰ ਅੱਡ ਅੱਡ ਦੁਕਾਨਾਂ 'ਤੇ ਗਏ ਕਿਸੇ ਨੇ ਸਸਤੀ ਚੀਜ਼ ਖਰੀਦਣੀ ਕਿਸੇ ਨੇ ਮਹਿੰਗੀ ਤਾਂ ਆ ਕੇ ਇੱਕ ਦੂਜੇ ਨੂੰ ਚੜਾਉਂਦੇ ਹੋ ਤੈਨੂੰ ਤਾਂ ਦੁਕਾਨਦਾਰ ਨੇ ਇੰਨੇ ਦੀ ਲਾਈ ਅਤੇ ਮੈਨੂੰ ਇੰਨੇ ਰੁਪਏ ਦੀ ਲਾਈ ਸੀ ਮੈਂ ਤੇਰੇ ਤੋਂ ਸਸਤੀ ਖਰੀਦਿਆ ਕਾਪੀ ਹੈ ਭਾਵੇਂ ਪੈੱਨ ਹੈ ਭਾਵੇਂ ਕੁਛ ਵੀ ਹੈ ਤਾਂ ਇਸੇ ਤਰ੍ਹਾਂ ਹੀ ਤੁਹਾਡੇ ਤਰ੍ਹਾਂ ਹੀ ਰਾਜੂ ਅਤੇ ਮਨੀ ਦੋਨੋਂ ਆਪਸ ਵਿੱਚ ਗੱਲ ਕਰਨ ਲੱਗੇ ਉਹ ਕਹਿੰਦਾ ਵੀ ਮੈਂ ਤਾਂ ਰਾਜੂ ਕਹਿੰਦਾ ਮੈਂ ਤਾਂ 150 ਰੁਪਏ ਦੇ 10 ਪੈੱਨ ਖਰੀਦ ਕੇ ਲਿਆਇਆ ਅਤੇ ਮਨੀ ਕਹਿੰਦਾ ਮੈਂ 84 ਰੁਪਏ 'ਚ 7 ਪੈੱਨ ਖਰੀਦੇ ਹੈ ਅਤੇ ਉਹ ਕਹਿੰਦਾ ਮੈਂ ਸਸਤੇ ਖਰੀਦੇ ਉਹ ਕਹਿੰਦਾ ਮੈਂ ਸਸਤੇ ਖਰੀਦੇ ਹੈ ਉਹਨਾਂ ਨੂੰ ਸਮਝ ਨਹੀਂ ਆ ਰਹੀ ਵੀ ਕਿਹਦੇ ਪੈੱਨ ਸਸਤੇ ਪਏ ਹੈ ਠੀਕ ਹੈ ਜੇ ਇਹਦੇ ਪੈਸੇ ਘੱਟ ਲੱਗਿਆ ਤਾਂ ਇਹਨੇ ਪੈੱਨ ਵੀ ਘੱਟ ਖਰੀਦੇ ਹੈ ਤਾਂ ਇਹ ਆਪਾਂ ਕਿਵੇਂ ਪਤਾ ਕਰਾਂਗੇ ਵੀ ਕਿੰਨੇ ਸਸਤੇ ਖਰੀਦੇ ਆਪਾਂ ਉਹਨਾਂ ਦਾ ਕੀ ਕਰਨਾ ਹੈ ਫੈਸਲਾ ਕਰਨਾ ਹੈ ਆਪਾਂ ਵੀ ਕਿੰਨੇ ਸਸਤੇ ਪੈੱਨ ਖਰੀਦੇ ਤਾਂ ਕਿਵੇਂ ਕਰਾਂਗੇ ਆਪਾਂ ਇੱਕ ਪੈੱਨ ਦੀ ਕੀਮਤ ਕੱਢ ਲਾਂਗੇ ਇਕਾਈ ਵਿਧੀ ਹੈ ਇੱਕ ਪੈੱਨ ਦੀ ਕੀਮਤ ਰਾਜੂ ਨੇ ਜਿੰਨੇ ਖਰੀਦੇ ਉਹਦੇ ਰਾਜੂ ਦੇ ਇੱਕ ਪੈੱਨ ਦੀ ਕੀਮਤ ਕੱਢ ਲਾਂਗੇ ਇੱਧਰੋਂ ਮਨੀ ਦੇ ਵੀ ਇੱਕ ਪੈੱਨ ਦੀ ਕੀਮਤ ਆਪਾਂ ਕੱਢ ਲਾਂਗੇ ਫਿਰ ਆਪਾਂ ਦੋਨਾਂ ਨੂੰ ਕੰਪੇਅਰ ਕਰ ਸਕਦੇ ਹਾਂ ਇਹਨਾਂ ਦੀ ਤੁਲਨਾ ਕਰ ਸਕਦੇ ਹਾਂ ਵੀ ਕਿੰਨੇ ਇੱਕ ਪੈੱਨ ਸਸਤਾ ਖਰੀਦਿਆ ਇਹਦਾ ਮਤਲਬ ਵੀ ਉਹਦੇ ਪੈੱਨ ਸਸਤੇ ਖਰੀਦੇਗੇ ਤਾਂ ਕਿਵੇਂ ਕਰੋਗੇ ਬੇਟੇ ਦੇਖੋ ਲਿਖੋ ਲਾਈਨ ਰਾਜੂ ਨੇ 150 ਰੁਪਏ 'ਚ 10 ਪੈੱਨ ਖਰੀਦੇ ਤਾਂ ਆਪਾਂ ਕੀ ਇੱਕ ਪੈੱਨ ਦੀ ਕੀਮਤ ਕੱਢਣੀ ਹੈ ਨਾ ਤਾਂ ਪੈੱਨ ਨੂੰ ਆਪਾਂ ਪਹਿਲਾਂ ਲਿਖਾਂਗੇ ਕੀਮਤ ਨੂੰ ਬਰਾਬਰ ਤੋਂ ਦੂਜੇ ਪਾਸੇ ਦੇਖੋ ਵੈਸੇ ਆਪਾਂ ਕੀ ਕਰਦੇ ਹੁੰਦੇ ਹਾਂ 150 ਰੁਪਏ 'ਚ ਪੈੱਨ ਖਰੀਦੇ ਬਰਾਬਰ 10 ਫਿਰ 1 ਰੁਪਏ 'ਚ ਕੱਢ ਸਕਦੇ ਸੀ ਪਰ ਆਪਾਂ ਨੂੰ ਇੱਕ ਪੈੱਨ ਦੀ ਕੀਮਤ ਕੱਢ ਲਓ ਉਹ ਜ਼ਿਆਦਾ ਸੌਖਾ ਰਹਿ ਜਾਏਗਾ ਕਿਉਂਕਿ ਐਵੇਂ ਨਹੀਂ ਤਾਂ ਦਸ਼ਮਲਵਾਂ ਵਿੱਚ ਵੀ ਆ ਸਕਦਾ ਤਾਂ ਆਪਾਂ ਕੀ ਕਰਾਂਗੇ 6ਵਾਂ ਕੁਸ਼ਚਨ ਰਾਜੂ ਨੇ 10 ਪੈੱਨ ਕਿੰਨੇ 'ਚ ਖਰੀਦਿਆ 150 ਰੁਪਏ 'ਚ ਰਾਜੂ ਨੇ 10 ਪੈੱਨ ਖਰੀਦੇ 150 ਰੁਪਏ 'ਚ ਹੁਣ ਆਪਾਂ ਪਹਿਲਾਂ ਇੱਕ ਪੈੱਨ ਦੀ ਕੀਮਤ ਕੱਢਾਂਗੇ ਇੱਕ ਪੈੱਨ ਕਿੰਨੇ ਦਾ ਖਰੀਦਿਆ ਰਾਜੂ ਨੇ ਇੱਕ ਪੈੱਨ ਖਰੀਦਿਆ ਹੁਣ ਦੇਖੋ ਜ਼ਿਆਦਾ ਤੋਂ ਘੱਟ ਵੱਲ ਆ ਗਏ ਅਸੀਂ 10 ਪੈੱਨਾਂ ਤੋਂ 1 ਤੇ ਆ ਗਏ ਮਤਲਬ ਜ਼ਿਆਦਾ ਤੋਂ ਘੱਟ ਤਾਂ ਇਹ ਮੈਂ ਇਸੇ ਲਈ ਨਹੀਂ ਸਾਫ਼ ਕੀਤਾ ਵੀ ਇਹ ਤੁਹਾਨੂੰ ਹਰੇਕ ਸਵਾਲ 'ਚ ਦੇਖਣਾ ਪੈਂਦਾ ਇਹ ਯਾਦ ਹੀ ਰੱਖ ਲਿਓ ਜ਼ਿਆਦਾ ਤੋਂ ਘੱਟ ਵਾਸਤੇ ਆ ਗਏ ਤਾਂ ਕੀ ਕਰ ਦਾਂਗੇ ਭਾਗ ਤਾਂ 150 ਇੱਦਾਂ ਦਾ ਇੱਦਾਂ ਲਿਖ ਲਉਂਗੇ ਕਿਹਦੇ ਨਾਲ ਭਾਗ ਕਰਨੀ ਅਸੀਂ ਇਹਨੂੰ ਇੱਕ ਨਾਲ ਤਾਂ ਕਰਨੀ ਨਹੀਂ ਕਿਹਦੇ ਨਾਲ ਕਰਨੀ ਹੈ 10 ਨਾਲ 10 ਪੈੱਨਾਂ ਦੀ ਕੀਮਤ ਸੀ ਨਾ ਤਾਂ 10 ਨਾਲ ਭਾਗ ਕਰਤਾ ਸੀ ਕਿੰਨਾ ਆਜੂਗਾ 150 ਨੂੰ 10 ਨਾਲ ਭਾਗ ਕਰੋ ਆਉਂਦੀ ਹੈ ਭਾਗ ਕਰਨੀ 150 ਨੂੰ 10 ਨਾਲ ਭਾਗ ਬਟਾ ਹੀ ਲਾ ਦਿਓ 0 ਨਾਲ 0 ਕੱਟੀ ਗਈ 15 ਆ ਗਿਆ ਸਾਡੇ ਕੋਲ ਰਫ ਪਾਸੇ ਵੀ ਕਰਕੇ ਦੇਖ ਸਕਦੇ ਹੋ ਤਾਂ ਇਹ 15 ਰੁਪਏ ਆ ਗਿਆ ਇੱਕ ਪੈੱਨ ਦੀ ਕੀਮਤ ਕਿੰਨੀ ਪਈ ਰਾਜੂ ਨੂੰ 15 ਰੁਪਏ ਇਦੋਂ ਬਾਅਦ ਦੂਜੇ ਦਾ ਦੇਖੀਏ ਆਪਾਂ ਮਨੀ ਦਾ ਮਨੀ ਨੇ 84 ਰੁਪਏ 'ਚ 7 ਪੈੱਨ ਖਰੀਦੇ
ਤਾਂ ਹੁਣ ਆਪਾਂ ਮਨੀ ਦਾ ਦੇਖੀਏ, ਉਹਨੇ ਕਿੰਨੇ ਰੁਪਏ ਦਾ ਇੱਕ ਪੈੱਨ ਖਰੀਦਿਆ। ਮਨੀ ਨੇ 7 ਪੈੱਨ ਖਰੀਦੇ, ਕਿੰਨੇ ਰੁਪਏ 'ਚ ਖਰੀਦੇ ਸੀ? 84 ਰੁਪਏ 'ਚ। ਤਾਂ ਆਪਾਂ ਮਨੀ ਦਾ ਵੀ ਇੱਕ ਪੈੱਨ ਦੀ ਕੀਮਤ ਕੱਢਣੀ ਹੈ। ਮਨੀ ਨੇ ਇੱਕ ਪੈੱਨ ਖਰੀਦਿਆ, ਬਰਾਬਰ ਤੋਂ ਬਾਅਦ ਵਾਲੀ ਰਕਮ ਤਾਂ ਤੁਹਾਨੂੰ ਕਿਹਾ ਇੱਦਾਂ ਹੀ ਲਿਖਣੀ ਹੈ। ਹੁਣ ਕੀ ਪਾਈਏ, ਭਾਗ ਕੇ ਗੁਣਾ? ਦੇਖੋ ਜ਼ਿਆਦਾ ਤੋਂ ਘੱਟ ਤਾਂ ਆ ਗਿਆ ਸੀ, 7 ਤੋਂ 1 ਦੀ ਕੱਢਣੀ ਹੈ। ਤਾਂ 7 ਤੋਂ 1 ਜ਼ਿਆਦਾ ਤੋਂ ਘੱਟ ਵਾਸਤੇ ਭਾਗ ਕਰ ਦਾਂਗੇ। ਕਿਹਦੇ ਨਾਲ ਭਾਗ ਕਰਾਂਗੇ? 84 ਰੁਪਏ ਕਿਹਦੀ ਕੀਮਤ ਸੀ? 7 ਪੈਨਾਂ ਦੀ। ਤਾਂ 7 ਨਾਲ ਭਾਗ ਕਰੋਂਗੇ, ਆਉਂਦਾ ਹੋਊਗਾ ਭਾੜਾ, 12 7 84 ਹੁੰਦਾ। ਤਾਂ ਇਹ ਆਪਣੇ ਕੋਲ ਆ ਗਿਆ 12 ਰੁਪਏ। ਠੀਕ ਹੈ, ਭਾਗ ਕਰਕੇ ਦੇਖ ਲਿਓ ਲਫ ਪਾਸੇ, ਤਾਂ 12 ਰੁਪਏ ਆ ਗਿਆ ਆਪਣੇ ਕੋਲ। ਹੁਣ ਦੇਖੋ ਰਾਜੂ ਨੇ ਜਿਹੜੇ ਪੈੱਨ ਖਰੀਦੇ, ਉਹਨੂੰ ਇੱਕ ਪੈੱਨ ਕਿੰਨੇ ਦਾ ਪਿਆ? 15 ਰੁਪਏ ਦਾ। ਅਤੇ ਮਨੀ ਨੂੰ ਕਿੰਨੇ ਦਾ ਪਿਆ? 12 ਰੁਪਏ ਦਾ। ਤਾਂ ਬੇਟੇ ਕਿੰਨੇ ਸਸਤੇ ਖਰੀਦੇ ਪੈੱਨ, ਰਾਜੂ ਨੇ ਕਿ ਮਨੀ ਨੇ? 15 ਰੁਪਏ ਵਾਲਾ ਪੈੱਨ ਸਸਤਾ ਪਿਆ ਕਿ 12 ਵਾਲਾ? ਠੀਕ ਹੈ, ਸ਼ਾਬਾਸ਼, ਤਾਂ 12 ਰੁਪਏ ਵਾਲਾ ਪੈੱਨ ਸਸਤਾ ਪਿਆ ਬੇਟੇ। ਤਾਂ 12 ਰੁਪਏ ਵਾਲਾ ਪੈੱਨ ਕਿੰਦਾ ਸੀ? ਮਨੀ ਦਾ। ਮਤਲਬ ਮਨੀ ਨੇ 12 ਰੁਪਏ ਦੇ ਹਿਸਾਬ ਨਾਲ 7 ਪੈੱਨ 84 ਰੁਪਏ ਦੇ ਖਰੀਦੇ ਸੀ। ਤਾਂ ਆਪਾਂ ਕੀ ਕਹਾਂਗੇ? ਮਨੀ ਨੇ ਸਸਤੇ ਪੈੱਨ ਖਰੀਦੇ। ਉਹਨੇ ਇਹੀ ਪੁੱਛਿਆ ਸੀ ਨਾ, ਪਤਾ ਕਰੋ ਕਿਸਨੇ ਸਸਤੇ ਪੈੱਨ ਖਰੀਦੇ, ਕਿਸਨੇ ਦੀ ਥਾਂ 'ਤੇ ਨਾਮ ਲਿਖ ਦਾਂਗੇ ਆਪਾਂ, ਮਨੀ ਨੇ ਸਸਤੇ ਪੈੱਨ ਖਰੀਦੇ। ਆਪਾਂ ਉਹਨਾਂ ਦਾ ਫੈਸਲਾ ਕਰਤਾ, ਮਨੀ ਦਾ ਤਾਂ ਨਾਮ ਹੀ ਮਨੀ ਪੈਸੇ ਵਾਲਾ ਹੀ ਹੈ। ਮਨੀ ਨੇ ਸਸਤੇ ਪੈੱਨ ਖਰੀਦੇ, ਇਹ ਆਪਣਾ ਉੱਤਰ ਆ ਗਿਆ ਬੇਟੇ। ਇਹ ਕੱਢ ਕੇ ਦਿਖਾਵਾਂਗੇ, ਪਹਿਲਾਂ ਸਿੱਧਾ ਹੀ ਨਹੀਂ ਉੱਤਰ ਲਿਖ ਦੇਣਾ, ਪਹਿਲਾਂ ਇੱਕ ਇੱਕ ਪੈੱਨ ਦੀ ਦੋਨਾਂ ਦੀ ਕੀਮਤ ਕੱਢ ਕੇ ਦਿਖਾਵਾਂਗੇ, ਫਿਰ ਆਪਾਂ ਤੁਲਨਾ ਕਰਾਂਗੇ ਵੀ ਕਿੰਨੇ ਸਸਤੇ ਪੈੱਨ ਖਰੀਦੇ ਹੈ। ਇੱਦੋਂ ਅੱਗੇ ਬੇਟੇ ਲਾਸਟ ਕੁਐਸਚਨ ਹੈ ਆਪਣਾ। 4 ਦਰਜਨ ਕੇਲਿਆਂ ਦਾ ਮੁੱਲ 60 ਰੁਪਏ ਹੋਵੇ, ਤਾਂ ਦੱਸੋ ਕਿ 12 ਰੁਪਏ 50 ਪੈਸੇ 'ਚ ਕਿੰਨੇ ਕੇਲੇ ਖਰੀਦੇ ਜਾ ਸਕਦੇ ਹਨ? ਪਹਿਲਾਂ ਇਹ ਦੱਸੋ ਵੀ 1 ਦਰਜਨ ਵਿੱਚ ਕਿੰਨੀਆਂ ਚੀਜ਼ਾਂ ਹੁੰਦੀਆਂ? ਕੇਲੇ ਆ ਜਾਂ ਕੋਈ ਵੀ ਚੀਜ਼ ਹੈ, ਆਪਾਂ 1 ਦਰਜਨ ਚੀਜ਼ਾਂ ਖਰੀਦੀਏ, ਕੇਲੇ ਖਰੀਦ ਲਏ, ਮੰਨ ਲਓ 1 ਦਰਜਨ 'ਚ ਕਿੰਨੇ ਕੇਲੇ ਆਉਂਦੇ ਹੈ, ਪਤਾ ਹੈ? ਹਾਂਜੀ ਬੋਲੋ। ਤਾਂ 1 ਦਰਜਨ 'ਚ, ਸ਼ਾਬਾਸ਼, 12 ਕੇਲੇ ਆਉਣਗੇ। ਠੀਕ ਹੈ, 1 ਦਰਜਨ ਕੇਲੇ ਮਤਲਬ 12 ਦਰਜਨ, 12 ਕੇਲੇ। ਅਤੇ 4 ਦਰਜਨ 'ਚ ਕਿੰਨੇ ਆ ਜਾਣਗੇ? ਫਿਰ ਕੀ ਕਰੋਂਗੇ? ਤੁਹਾਨੂੰ ਹੁਣੇ ਸਿਖਾਇਆ ਸੀ ਵੀ ਜੇ ਆਪਾਂ ਘੱਟ ਤੋਂ ਜ਼ਿਆਦਾ ਵੱਲ ਜਾਣਾ ਹੋਵੇ ਤਾਂ ਕੀ ਕਰ ਦਿੰਦੇ ਹਾਂ ਬੇਟਾ? ਗੁਣਾ ਕਰਦੇ ਹਾਂ। 7ਵਾਂ ਸਵਾਲ ਆਪਣਾ, 1 ਦਰਜਨ ਬਰਾਬਰ 12 ਵਸਤੂਆਂ ਹੋ ਗਈਆਂ, ਅਤੇ 4 ਦਰਜਨ ਆਪਾਂ ਨੂੰ ਤਾਂ ਦਿੱਤਾ ਉਹਨੇ, 4 ਦਰਜਨ, 4 ਦਰਜਨ ਕੇਲੇ ਮਤਲਬ 1 ਤੋਂ 4 ਵੱਲ ਆ ਗਏ ਆਪਾਂ, ਘੱਟ ਤੋਂ ਜ਼ਿਆਦਾ ਵੱਲ। ਬਰਾਬਰ ਤੋਂ ਬਾਅਦ ਵਾਲੀ ਰਕਮ ਇੱਦਾਂ ਹੀ ਲਿਖ ਦੋਂਗੇ, ਘੱਟ ਤੋਂ ਜ਼ਿਆਦਾ ਵਾਸਤੇ ਅਸੀਂ ਕੀ ਕਰ ਦਿੰਦੇ ਹੁੰਦੇ ਹਾਂ? ਗੁਣਾ 4 ਨਾਲ, ਤਾਂ 12 ਚੌਕਾ 48। ਠੀਕ ਹੈ, 4 ਦਰਜਨ 'ਚ ਕਿੰਨੇ ਕੇਲੇ ਆ ਗਏ? 48। ਹੁਣ ਆਪਾਂ ਇਹਦੀ ਥਾਂ 'ਤੇ ਕੀ ਲਿਖ ਸਕਦੇ ਹਾਂ? 48 ਕੇਲਿਆਂ ਦਾ ਮੁੱਲ 60 ਰੁਪਏ ਹੋਵੇ, ਤਾਂ ਦੱਸੋ 12.50 ਰੁਪਏ 'ਚ ਕਿੰਨੇ ਕੇਲੇ ਖਰੀਦੇ ਜਾ ਸਕਦੇ ਹਨ? ਤਾਂ ਬੇਟੇ ਤੁਹਾਨੂੰ ਪਹਿਲਾਂ ਵੀ ਮੈਂ ਇਹ ਗੱਲ ਦੱਸੀ ਹੈ, ਬਰਾਬਰ ਤੋਂ ਬਾਅਦ ਵਾਲੇ ਪਾਸੇ ਆਪਾਂ ਕਿਹੜੀ ਚੀਜ਼ ਰੱਖਦੇ ਹਾਂ? ਜਿਹੜੀ ਆਪਾਂ ਕੱਢਣੀ ਹੁੰਦੀ ਹੈ। ਹੁਣ ਆਪਾਂ ਕੀ ਕੱਢਣਾ? ਕਿੰਨੇ ਕੇਲੇ, ਕਿੰਨੇ ਕੇਲੇ ਦਾ ਮਤਲਬ ਕੀ ਹੈ? ਕੇਲੇ ਕੱਢਣੇ ਆ, ਤਾਂ ਕੇਲੇ ਆਪਾਂ ਬਰਾਬਰ ਤੋਂ ਉੱਧਰ ਰੱਖਾਂਗੇ। ਮੁੱਲ ਆਪਾਂ ਨੂੰ 2 ਵਾਰੀ ਦਿੱਤਾ ਨਾ, ਤਾਂ ਮੁੱਲ ਆਪਾਂ ਸ਼ੁਰੂ 'ਚ ਲਿਖਾਂਗੇ। 60 ਰੁਪਏ 'ਚ ਕੇਲੇ ਖਰੀਦੇ, ਕਿੰਨੇ? 4 ਦਰਜਨ ਮਤਲਬ 48। ਤਾਂ ਆਪਾਂ ਹੁਣ ਲਿਖਾਂਗੇ 60 ਰੁਪਏ 'ਚ ਕੇਲੇ ਖਰੀਦੇ, ਬਰਾਬਰ 4 ਦਰਜਨ ਖਰੀਦੇ ਸੀ, 48 ਹੋ ਗਏ, 48 ਕੇਲੇ। 1 ਰੁਪਏ 'ਚ ਕੇਲੇ ਖਰੀਦੇ, ਹੁਣ 60 ਰੁਪਏ 'ਚ ਜੇ 48 ਆ ਗਏ ਤਾਂ 1 ਰੁਪਈਆ ਹੀ ਹੋਵੇ ਤੁਹਾਡੇ ਕੋਲ ਮੰਨ ਲਓ, ਤਾਂ 1 ਰੁਪਏ 'ਚ ਕਿੰਨੇ ਕੇਲੇ ਆਉਣਗੇ? 48/60 ਕਰ ਦੋਂਗੇ। ਠੀਕ ਹੈ, ਘੱਟ ਵਾ ਜ਼ਿਆਦਾ ਤੋਂ ਘੱਟ ਵਾਸਤੇ ਅਸੀਂ ਭਾਗ ਕਰਤਾ। ਠੀਕ ਹੈ, ਉਦੋਂ ਬਾਅਦ ਆਪਾਂ ਕਿੰਨੇ ਵਾਸਤੇ ਕੱਢਣੇ ਆ? 12.50 ਰੁਪਏ 'ਚ ਕਿੰਨੇ ਕੇਲੇ ਖਰੀਦਾਂਗੇ? 12.50 ਰੁਪਏ ਵਿੱਚ ਕੇਲੇ ਖਰੀਦੇ। ਹੁਣ ਇਹਨੂੰ ਆਪਾਂ ਪਹਿਲਾਂ ਵੀ ਕੱਟ ਸਕਦੇ ਹਾਂ, 12 ਦੇ ਭਾੜੇ 'ਤੇ 12 ਚੌਕਾ 48, 12.5 60 4/5 ਰਹਿ ਗਿਆ ਸੀ। ਹੁਣ ਉਤਲੀ ਲਾਈਨ ਤੁਹਾਨੂੰ ਕਿਹਾ ਲਗੋ ਲਿਆ ਕਰੋ, ਜਦੋਂ 3 ਲਾਈਨਾਂ ਵਾਲਾ ਸਵਾਲ ਬਣ ਜਾਵੇ ਤਾਂ 1 ਰੁਪਏ 'ਚ ਕੇਲੇ ਖਰੀਦੇ 4/5। ਹੁਣ 12.50 'ਚ ਆਪਾਂ ਕੱਢਣਾ ਘੱਟ ਤੋਂ ਜ਼ਿਆਦਾ ਵਾਸਤੇ, ਗੁਣਾ ਕਰ ਦੋਂਗੇ
ਤਾਂ ਇਹਨੂੰ ਆਪਾਂ ਲੁਕੋਇਆ ਹੋਇਆ 1 ਰੁਪਏ 'ਚ ਕੇਲੇ ਖਰੀਦੇ 4/5 ਅਤੇ 12.50 ਰੁਪਏ 'ਚ ਕੇਲੇ ਖਰੀਦੇ 4/5 ਗੁਣਾ 12.50 ਕਰ ਦੋਗੇ ਤਾਂ ਇਹ ਬੇਟੇ ਗੁਣਾ ਕਰੋ ਇਹਨੂੰ ਕੀ ਉੱਤਰ ਆਉਂਦਾ ਆਪਣੇ ਕੋਲ 5 'ਤੇ ਕੱਟ ਦਿਉ ਪਹਿਲਾਂ ਜਾਂ 4 ਨਾਲ ਗੁਣਾ ਹੀ ਕਰ ਲੈਂਦੇ 5 'ਤੇ ਜੇ ਆਪਾਂ ਕੱਟ ਦਈਏ 5 × 2 = 10 2 × 5 = 25 2 × 2 = 25 ਢਾਈ ਨੂੰ 4 ਨਾਲ ਗੁਣਾ ਕਰੋਗੇ ਤਾਂ 10 ਰੁਪਏ ਆ ਜੂਗਾ ਠੀਕ ਹੈ 10.00 ਜਾਂ ਇਹਨੂੰ ਆਪਾਂ ਕੀ ਕਹਿ ਸਕਦੇ ਹਾਂ 10 ਕੇਲੇ ਠੀਕ ਹੈ 12.50 ਰੁਪਏ 'ਚ ਕਿੰਨੇ ਕੇਲੇ ਖਰੀਦੇ ਜਾ ਸਕਦੇ ਆ 10 ਕੇਲੇ ਇਹ ਆਪਣਾ ਉੱਤਰ ਆ ਗਿਆ ਇਸ ਦੇ ਨਾਲ ਹੀ ਆਪਣੇ ਇਕਾਈ ਵਿਧੀ ਦੇ ਸਵਾਲ ਖਤਮ ਹੁੰਦੇ ਆ ਖਤਮ ਤਾਂ ਨਹੀਂ ਹੁੰਦੇ ਮੈਥ 'ਚ ਹੋਰ ਬਹੁਤ ਸਾਰੇ ਸਵਾਲ ਆ ਉਹਨਾਂ ਦੀ ਦੁਹਰਾਈ ਤੁਸੀਂ ਆਪ ਕਰੋਗੇ ਬੇਟਾ ਅਤੇ ਆਪਾਂ ਇਹਨਾਂ ਸਾਰੇ ਸਵਾਲਾਂ ਨੂੰ ਇੱਕ ਵਾਰੀ ਫਿਰ ਤੋਂ ਚੰਗੀ ਤਰ੍ਹਾਂ ਦੇਖਣਾ ਹੈ ਅਨੁਪਾਤ ਸਮਾਨ ਅਨੁਪਾਤ ਅਤੇ ਇਕਾਈ ਵਿਧੀ 3 ਹੀ ਤਰੀਕੇ ਆਪਾਂ ਇਸ 12ਵੇਂ ਚੈਪਟਰ 'ਚ ਕੀਤੇ ਹੈ ਜੋ ਤੁਹਾਨੂੰ ਪੇਪਰ ਵਿੱਚ ਵਧੀਆ ਅੰਕ ਦਿਵਾਉਣ 'ਚ ਸਹਾਇਕ ਹੋਣਗੇ ਧੰਨਵਾਦ ਬੇਟੇ ਥੈਂਕ ਯੂ